12 पास कर चुकी दीपी आटा गुंदी गुंदी अचानक अपनी लागे बैठी माँ नूं कहिंदी, माँ मैं नहीं अगे तो स्कूले जाना, मैं बस 12 करने सी, मैं हुण अगे अपनी पढ़ाई अगे नहीं करनी, मैं नहीं पढ़ना। माँ हैरान हो जाती है, कहिंदी क्यों पुत, तू क्यों नहीं पढ़ना, है ना, असीं तां तेरे लिए कितना कुछ सोचा है कि साडी धी पढ़ लू जाऊगी, डॉक्टर बनेगी, तो तेरे बापू दे किन्ने सुपने आ तैनू पढ़ाने दे लई, है ना, हर माँ बाप दे हुंदे आ ना। तो कहिंदा, ना पुत, तैनू किसी ने कुछ किया, तैनू तेरी दादी ने कुछ किया आ, तेरे वीरे ने कुछ किया, बापू ने तेरे ने कुछ किया, तू टेंशन ना लै, तू पैसों की टेंशन ना लै, तू अगे पढ़ना आ, आप तैनू डॉक्टर बनी देखना आ, साडा सुपना साडी धी पढ़ लिख के डॉक्टर बने, दुनिया ते मिसाल दवे। तो वह नहीं मनी, वह कहती नहीं मैं नहीं पढ़ना है, मैं अगे नहीं पढ़ना। वो माँ कहती, क्यों पुत, तेन पैसा तो लगता कि असी पैसे नहीं ला सकते तेरे को, तेरे बापू ने तेरी डॉक्टरी लिए बड़े पैसे जोड़े आ। वह कहती कि बहुत पैसे जोड़े तेरे बापू ने, पर वह ना मनी, कहिंदा नहीं माँ इदा नहीं। ओके, फिर अंदर जाती माँ, कहती अलमारी चो सोना पैसे कढ़ के लिया के ना अपनी धी अगे कढ़ के रख, कहती तू पैसों की टेंशन ना लै, आ पैसा तेरे बापू ने तेरी डॉक्टरी की पढ़ाई लिए किया कि मेरी धी ने 12 कर लिया, अगे असी इनू डॉक्टरी की पढ़ाई करानी है, तो वधिया कॉलेज दाखिल कराना है। तो तेरा बापू रात भी मेरे नाल गल करता सी कि आपां दीपी साडी वधिया नंबर नाल पास हुई आ, आपां इनू डॉक्टर बनाना है। तेरे बापू का बहुत तो हुई सी उदों तो ही सुपना है कि बच्चा साडा साडी धी डॉक्टर बनेगी, पर वह कितने मनती है, कहती नहीं माँ मैं नहीं, मतलब मैं नहीं करना है, मैं नहीं पढ़ना अगे। तो माँ उन्होंने कहती कि चल कोई गल नहीं, ठीक आ। अगला दिन होंदा आ, उरी फिर उही रट हुंदी आ, माँ मैं नहीं पढ़ना, मैं नहीं स्कूले लगना, कि मैं बस हूँ होर पढ़ाई नहीं करनी। उसकी माँ फिर कहती, पुत तैनूं दस्या तो है, है ना, कि तेरे बापू ने कहा कि मेरी धी तू एडा की, तेनू किहड़ा कारण आ, है ना, जिहड़े कारण तू कहनी मैं पढ़ना ही नहीं गा। फिर पहला तो चुप करी रही दीपी, शांत चुप करी रही, माँ वल देखती रही, माँ उहदे वल देखती रही। माँ दुचिती च पै गई कि एड्डी कि गल है ना, मेरी धी मैनूं दसदी नहीं कि कि तकलीफ आ, कि गलों नहीं उन्हें लगना। तो फिर वह नीवी जी पा के कहती, माँ मैनू ना मैनू सोहन चंगा लगता आ, नाल दे पिंड दा मुंडा आ, सोहन मैनू वह चंगा लगता आ। उहदी माँ हक्की पक्की रह गई, उत्थे चुप करके कहती, वह जैलदारा दा, कहती हाँ माँ मैनू चंगा लगता। कहती धीए तू किहड़े कम्मे पै गई है, है ना, कि आपां तां तेरे लिए कितना कुछ सोचा, तू पढ़ लिख जाएंगी, जो कुछ बन जाएगी, हजे तेरी उम्र ही की 12 तू पास कीतियां आ, जो तू पढ़ लिख जाएंगी ना, तैनूं तू जिथे कहेंगी तेरा मेन मकसद, तू 12 तो कीतियां, न्याणी जी तू हैगी, तू क्या उन्हूं पसंद करती, तो मैं उहदे नाल विआह कराना फलाना ढिंगड़ा। तो वह कहती नहीं मनी, कहती मैं पढ़ना नहीं है, मैं विआह कराना। उहदी माँ उहनूं दबक दिंदी, तू बहुत सियाणी है, तू ज़्यादा सियाणी है। कहती नहीं मैं पढ़ के की करना, मैं विआह कराना, मैं उहनूं पसंद करदी, उह मैनूं पसंद करदा आ। तो वो माँ अंदरों दे कि वड्डी गल हुंदी है ना, जिद्दां हुण माँ ने की सोचा था जे 12 पास किए बच्चा इदा दी गल करे, साडे समाजिक दायरे च तां ज़्यादातर पंजाबियां च। तो उहदी माँ दबक दिंदी, कहिंदी चुप कर, कल जा अपने बापू नाल, तो कल च शहर जा, दाखला करा के आ, पढ़ लिख पुत, डॉक्टर वन उहनूं तां वी उहनूं चंगा समझाया। चलो जी ठीक आ। सवेर हुंदी आ, माँ आउंदी आ, माँ दे अंदर जाती अपने कमरे च, तो अलमारी खोलती आ, तो उन्हें उत्थे ना कोई और गहना मिलता, तो जोड़े पैसे दीपी के दाखले लिए सी वह भी नहीं मिलते, तो वो उत्थे सुन हो जाती है देख के। फिर बाहर आके रोलो पैंदी, चोरी होगी, चोरी होगी, चोरी होगी, चोरी होगी, इन्ना करती करती रोला पाती आती है। तो बाहर वेखती आ, घर के बाहर भी लोग कट्ठे हुए होंगे, काफ़ी लोग कट्ठे हुए होंगे, तो उच्ची उच्ची गल्लां करते होंगे। तो जो दरवाजे को जाती आ, तो उहदा घरवाला भी इत्थे थड़ी ते बैठा हुंदा आ, सिर सुट्टी बैठा हुंदा, ते उह सुणदी आ लोकां तों कि रात नूं चौंकीदार ने दीपी नूं ते सोहन नूं मतलब दरिया पार करदे जांदे देखिआ सी दोहां नूं, ते उह कहिंदे उह भज गए शायद। ते माँ को कुछ नहीं सी बोलण लई उस टाइम, उह माँ को मतलब सोच के फिर ना कहानियां असलियां ने हुईआं ने, ते माँ को कुछ नहीं सी बोलने लिए। माँ देखती है इधर उधर, तो अपने घर वाले नाल ही थड़ी ते बह जाती है। वह प्यो दीपी का प्यो ए सिर सुटिया बैठा हों, हजे 12वीं च पढ़ती वो धी,
ਜਿਹੜੀ ਉਹਨਾਂ ਨੂੰ ਬੱਚੀ ਲੱਗਦੀ ਸੀ, ਛੋਟੀ ਜਿਹੀ ਬੱਚੀ, ਅਤੇ ਅੱਜ ਉਹ ਕਿੱਥੇ ਕੀ ਕੁਛ ਕਰ ਗਈ, ਪੈਸਾ ਵੀ ਲੈ ਗਈ ਹੈ ਜਿਹੜੇ ਮਾਂ ਬਾਪ ਨੇ। ਫਿਰ ਉਹਦੀ ਮਾਂ ਨੇ ਬਸ ਥੱਲੇ ਆਪਣੇ ਘਰ ਵਾਲੇ ਕੋਲ ਬਹਿ ਕੇ ਬਸ ਇੱਕੋ ਗੱਲ ਬੋਲੀ ਕਿ ਦੀਪੂ ਦੇ ਬਾਪੂ ਸਾਡੀ ਕੀ ਗਲਤੀ ਸੀ। ਸੋ ਗੱਲ ਸਿਰਫ ਇੰਨੀ ਹੈ, ਕਹਾਣੀ ਤੱਕ ਸੀਮਤ ਨਹੀਂ ਆ। ਇਹ ਗੱਲ ਇਸ ਕਰਕੇ ਸੁਣਾਈ, ਕਿੰਨੇ ਦਿਨ ਹੋ ਗਏ, ਗੱਲ ਤਾਂ ਮੈਨੂੰ ਪਹਿਲੇ ਦੀ ਪਤਾ ਸੀ ਆ। ਹੁਣੇ ਆਪਾਂ ਇੰਸਟਾਗ੍ਰਾਮ 'ਤੇ ਇੱਕ ਰੀਸੈਂਟ ਵੀਡੀਓ ਦੇਖੀ ਆ, ਜਿਹਦੇ ਵਿੱਚ ਇੱਕ ਸਰਦਾਰ ਆਦਮੀ ਆ ਜਿਹਦੀ ਧੀ ਕੋਰਟ 'ਚ ਆ ਕੇ ਕੋਰਟ ਮੈਰਿਜ ਕਰਾ ਲੈਂਦੀ ਆ, ਅਤੇ ਉਹ ਇੱਕ ਛੋਟੇ ਜਿਹੇ ਉਮਰ ਦਾ ਹੀ ਮੁੰਡਾ ਲੱਗਦਾ ਹੈ ਦੇਖਣ ਨੂੰ ਵੀ ਮਤਲਬ ਅਜੀਬ ਜਿਹਾ। ਪਿਓ ਤਰਲੇ ਕਰਦਾ ਆਪਣੀ ਧੀ ਨੂੰ, ਕਹਿੰਦਾ ਵਾਪਸ ਆ ਜਾਈਏ, ਉਹ ਮੁੰਡੇ ਨੂੰ ਫੜਦਾ, ਉਹ ਦੋਨੇ ਭੱਜੇ ਫਿਰਦੇ ਆ ਅੱਗੇ ਕਚਹਿਰੀਆਂ 'ਚ। ਕਾਫੀ ਲੋਕਾਂ ਨੇ ਵੀਡੀਓ ਦੇਖੀ ਹੋਏਗੀ, ਅਗਰ ਮੈਨੂੰ ਵੀਡੀਓ ਮਿਲਦੀ ਹੈ ਤਾਂ ਮੈਂ ਇਹਦੇ ਨੀਚੇ ਲਿੰਕ ਪਾ ਦਾਂਗੀ, ਲਿੰਕ ਨਹੀਂ ਵੀਡੀਓ ਪਾ ਦਾਂਗੀ ਜੇ ਤਾਂ ਮੈਨੂੰ ਮਿਲੀ। ਅਤੇ ਈਵਨ ਜਿਹੜੇ ਪਿਓ ਨੇ ਇੰਨੇ ਸੁਪਨੇ ਉਹ ਧੀ ਲਈ ਸਜਾਏ ਸੀ, ਉਹ ਪਿਓ 'ਤੇ ਕੇਸ ਹੋ ਗਿਆ ਕਿ ਉਹ ਤੁਸੀਂ ਉਹਨਾਂ ਬੱਚਿਆਂ ਨੂੰ ਰੋਕ ਨਹੀਂ ਸਕਦੇ ਵਿਆਹ ਕਰਾਉਣ ਤੋਂ ਉਹਨਾਂ ਦੀ ਪਸੰਦ ਦਾ। ਈਵਨ ਉਹਦੇ ਮਾਂ ਬਾਪ 'ਤੇ ਕੇਸ ਹੋ ਗਿਆ, ਉਹਨਾਂ 'ਤੇ ਕੋਈ ਕੇਸ ਨਹੀਂ ਹੋਇਆ। ਚਲੋ ਇਹ ਤਾਂ ਕਾਨੂੰਨੀ ਕਾਰਵਾਈਆਂ ਸੀਗੀਆਂ, ਪਰ ਉਹ ਧੀ ਨੇ ਨਹੀਂ ਸੋਚਿਆ ਹੈ ਨਾ, ਜਿਹੜਾ ਬਾਪੂ ਸਾਡੇ ਮਾਂ ਬਾਪ ਕਿੱਦਾਂ ਰੋਂਦੇ ਹੋਣਗੇ। ਸਾਡੇ ਤਾਂ ਪਤਾ ਨਹੀਂ ਕਿਉਂ, ਸਾਡੇ ਤਾਂ ਅੱਜ ਵੀ ਸੋਚ ਕੇ ਮਤਲਬ ਮਨ ਨੂੰ ਇਹ ਹੁੰਦਾ ਕਿ ਬਾਪੂ ਨੂੰ ਰੋਂਦਾ ਸੋਚ ਕੇ ਵੀ ਦਿਲ 'ਚੋਂ ਨਾ ਹਾਂ ਨਿਕਲਦੀ ਕਿ ਹਾਏ ਮੇਰਾ ਬਾਪੂ ਰੋਂਦਾ ਹੋਊਗਾ, ਮੇਰੀ ਮਾਂ ਰੋ, ਮਤਲਬ ਉਹਨਾਂ ਬਾਰੇ ਸੋਚ ਕੇ ਵੀ ਦਿਲ ਨੂੰ ਹੋਲ ਪੈਂਦੇ ਕਿ ਉਹਨਾਂ ਨੂੰ ਰੋਂਦੇ ਨਹੀਂ ਵੇਖਿਆ ਜਾਂਦਾ। ਅਤੇ ਅੱਜ ਕੱਲ੍ਹ ਨਿੱਕੇ ਨਿੱਕੇ ਜਵਾਕ ਕੀ ਕੁਛ ਕਰੀ ਜਾਂਦੇ ਆ, ਜ਼ਿਆਦਾਤਰ ਇਹੀ 11ਵੀਂ 12ਵੀਂ ਵਾਲੇ ਆ। ਸੱਚ ਹੁਣੇ ਤੁਸੀਂ ਆ ਮੁੰਡੇ ਦੀ ਘਟਨਾ ਸੁਣੀ ਹੋਣੀ ਆ, ਆਈ ਥਿੰਕ ਹਰਚਰਨ ਪਤਾ ਨਹੀਂ ਗੁਰਚਰਨ ਇੱਦਾਂ ਕਰਕੇ ਲੜਕੇ ਦਾ ਨਾਮ ਆ, ਸਰਦਾਰ ਜਿਹਨੂੰ ਕਰੰਟ ਲਾ ਕੇ ਮਾਰ ਦਿੱਤਾ, ਕੁੜੀ ਨੂੰ ਮਿਲਣ ਗਿਆ ਸੀ ਤਾਂ ਉਹਦੇ ਕੁੜੀ ਦੇ ਚਾਚੇ ਚੁੱਚੇ ਨੇ ਉਹਨਾਂ ਨੂੰ ਮਾਰ ਦਿੱਤਾ, ਉਹਨੂੰ ਮੁੰਡੇ ਨੂੰ। ਅਤੇ ਰੀਸੈਂਟਲੀ ਤੋਂ ਅਸੀਂ ਇਹ ਖਬਰਾਂ ਦੇਖਦੇ ਪਏ, ਉਹਨਾਂ ਹੀ ਬੱਚਿਆਂ ਦੀਆਂ 11ਵੀਂ 12ਵੀਂ ਹੈ ਨਾ, ਨਵੇਂ ਨਵੇਂ ਕਾਲਜਾਂ 'ਚ ਲੱਗਿਆਂ ਦੀਆਂ, ਮਾਂ ਬਾਪ ਕਿੰਨਾ ਕੁਛ ਸੋਚ ਕੇ। ਹਾਂ ਇੱਕ ਹੱਦ ਤੱਕ ਤੁਹਾਡਾ ਠੀਕ ਆ ਹੈ ਨਾ, ਨਿਆਣੀ ਉਮਰ ਆ, ਜਵਾਨੀ 'ਚ ਪੈਰ ਰੱਖਦੇ ਹੋ, ਠੀਕ ਆ, ਵਿਆਹ ਕਰਾਉਣਾ, ਭੱਜ ਜਾਣਾ, ਉਹ ਵੀ ਉੱਤੋਂ ਉਹਨਾਂ ਦੇ ਘਰਦਿਆਂ ਦਾ ਮਾਰ ਦੇਣਾ, ਜਾਂ ਆਪ ਕੁਛ ਖਾ ਪੀ ਲੈਣਾ, ਸੁਸਾਈਡ ਕਰ ਲੈਣਾ, ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ ਗਲਤ ਨੇ। ਸਮਾਜ ਪਤਾ ਨਹੀਂ ਕਿੱਧਰ ਨੂੰ ਤੁਰਦਾ ਜਾਂਦਾ ਪਿਆ ਆ, ਪਤਾ ਨਹੀਂ ਮਾਂ ਬਾਪਾਂ ਨੂੰ ਨਹੀਂ ਸਮਝਾਉਣਾ ਆਉਂਦਾ ਪਿਆ ਜਾਂ ਕੀ ਬੱਚੇ ਸੋਚਦੇ ਆ। ਇੰਸਟਾਗ੍ਰਾਮ ਖੋਲ੍ਹੋ ਨਾ, ਇੱਦਾਂ ਦੀ ਬਹੁਤ ਚੀਜ਼ਾਂ ਆ ਜਾਂਦੀਆਂ, ਬਹੁਤ ਕੁਛ ਨਿਕਲ ਆਉਂਦਾ ਇੱਦਾਂ ਦਾ, ਜਿਹਦੇ ਬਾਰੇ ਸੁਣ ਕੇ ਨਾ ਬੜਾ ਧੱਕਾ ਜਿਹਾ ਲੱਗਦਾ ਹੈ। ਜਿਵੇਂ ਉਹ ਦੀਪੀ ਨੇ ਉਹਦੇ ਮਾਂ ਬਾਪ ਨੂੰ, ਉਹਨੇ 12 ਪਾਸ ਕੀਤੇ, ਕਿੰਨੇ ਸੁਪਨੇ ਹੋਣਗੇ ਹੈ ਨਾ, ਕਿ 12 ਤੋਂ ਬਾਅਦ ਤਾਂ ਕੋਈ ਵੀ ਬੱਚੇ ਦਾ, ਕੋਈ ਮਾਂ ਬਾਪ ਚਾਹੂਗੇ ਨਹੀਂ ਉਹਦੇ ਬੱਚੇ ਦਾ ਵਿਆਹ ਹੋ ਜਾਵੇ। ਸੁਪਨਾ ਸੀ ਗਰੀਬੀ 'ਚ ਰਹਿ ਕੇ ਵੀ, ਗਰੀਬੀ ਦਾਅਵੇ ਦੇ ਵਿੱਚ ਵੀ ਤੁਹਾਡਾ ਮਾਂ ਬਾਪ ਤੁਹਾਨੂੰ ਪੈਸਾ ਇਕੱਠਾ ਕਰਕੇ ਤੁਹਾਡੇ 'ਤੇ ਖਰਚਦਾ ਆ ਹੈ ਨਾ, ਪਰ ਮਾਨਸਿਕ ਅਵਸਥਾ ਹੀ ਇੰਨੀ ਕੁ ਬੱਚਿਆਂ ਦੀ ਗਿਰ ਚੁੱਕੀ ਆ, ਮੈਂਟੈਲਿਟੀ ਇੰਨੀ ਕੀ ਗਿਰ ਚੁੱਕੀ ਆ, ਬਸ ਉਹਨਾਂ ਨੂੰ ਪਿਆਰ ਮੁਹੱਬਤ ਫਲਾਣਾ ਢਿੱਗਣਾ। ਅਜੇ ਤੁਸੀਂ 12 ਕੀਤੀਆਂ ਨੇ, ਤੈਨੂੰ ਖਵਾਊਗਾ ਕੀ, ਤੈਨੂੰ ਪਿਆਊਗਾ ਕੀ ਕਰੂਗਾ ਹੈ ਨਾ, ਕਿ ਗਲਤ ਚੀਜ਼ਾਂ। ਸੋ ਇੱਕ ਛੋਟੀ ਜਿਹੀ ਅਸਲ ਕਹਾਣੀਆਂ ਨੇ, ਇਹ ਤੋਂ ਵੀ ਕਿਤੇ ਵੱਧ ਚੀਜ਼ਾਂ ਹੋਈਆਂ ਨੇ, ਕਿਤੇ ਸੁਣੋ ਮਾਂ ਬਾਪ ਨੂੰ ਰਾਤ ਨੂੰ ਜ਼ਹਿਰ ਦੇ ਦਿੱਤਾ, ਕਤਲ ਕਰ ਦਿੱਤਾ, ਫਲਾਣਾ ਢਿੱਗਣਾ, ਇੱਦਾਂ ਦੀ ਕਿੱਦਾਂ ਦੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ। ਸੋ ਇਹ ਬਹੁਤ ਗਲਤ ਚੀਜ਼ਾਂ ਨੇ ਜੋ ਸਾਡੇ ਅੱਜ ਦੇ ਟਾਈਮ 'ਚ ਹੋ ਰਹੀਆਂ ਨੇ, ਤਾਂ ਮੇਨ ਇਹਦੇ ਵਿੱਚ ਮਾਂ ਬਾਪ ਹੀ ਆਪਣੇ ਬੱਚਿਆਂ ਨੂੰ ਗਾਈਡ ਕਰੋ, ਆਪਣੇ ਬੱਚਿਆਂ ਨੂੰ ਦੋਸਤ ਮਤਲਬ ਮੰਨੋ ਕਿ ਤੁਹਾਨੂੰ ਹਰ ਗੱਲ ਦੱਸ ਸਕਣ, ਉਹਨਾਂ ਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਤੁਸੀਂ ਉੱਦਾਂ ਦੀ ਗੱਲਾਂ ਪਾਓ ਨਾ ਕਿ ਬੱਚਾ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਸਕੇ। ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੀ ਹੋਣੀ ਚਾਹੀਦੀ ਹੈ, ਗੱਲ ਦਾ ਗੱਲ ਕਿੱਦਾਂ ਹੈਂਡਲ ਕਰਨੀ ਚਾਹੀਦੀ ਹੈ, ਉਹਦੇ ਦੋਸਤ ਮਿੱਤਰ ਕਿੱਦਾਂ ਦੇ ਹੋਣੇ ਚਾਹੀਦੇ ਆ। ਮਾਂ ਬਾਪ ਦਾ ਬੱਚਿਆਂ ਨਾਲ ਫਰੈਂਡਲੀ ਗੱਲ ਕਰਨਾ ਬਹੁਤ ਜ਼ਰੂਰੀ ਆ, ਹਰ ਗੱਲ 'ਤੇ ਬੱਚੇ ਨੂੰ ਤਾੜ ਦੇਣਾ, ਰੋਕ ਦੇਣਾ, ਝਾੜ ਦੇਣਾ, ਬਹੁਤੀ ਖੁੱਲ੍ਹ ਵੀ ਨਹੀਂ ਦੇਣੀ, ਪਰ ਬੱਚਿਆਂ ਨੂੰ ਪਹਿਲੇ ਹੀ ਕਲੀਅਰ ਹੋ ਗਈ ਚੀਜ਼ਾਂ, ਉਹਨਾਂ ਨੂੰ ਨਵੀਆਂ ਚੀਜ਼ਾਂ ਨਾ ਲੱਗਣ, ਅੱਛਾ ਮੁੰਡਾ ਕੁੜੀ ਦੋਸਤ ਬਣਨਾ, ਜੇ ਉਹ ਡਿਫਰੈਂਟ ਨਾ ਲੱਗਣ ਉਹਨਾਂ ਨੂੰ ਉਹ ਚੀਜ਼ਾਂ। ਇਹ ਮਾਂ ਬਾਪ ਇਹ ਟੋਪਿਕ ਜੇ ਕਰਨ ਜਾਓ ਤਾਂ ਬਹੁਤ ਵੱਡਾ ਹੋ ਜਾਏਗਾ। ਸੋ ਗੱਲ ਮੇਨ ਕਿ ਇੰਨੀ ਕਿ ਅੱਜ ਕੱਲ੍ਹ ਦੇ ਬੱਚੇ ਇੱਦਾਂ ਕਰ ਰਹੇ ਆ, ਅਤੇ ਮਾਂ ਬਾਪ ਨੂੰ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਦਾ ਪੱਖ ਲੈਣਾ ਚਾਹੀਦਾ, ਉਹਨਾਂ ਦੀ ਸੁਣਨੀ ਚਾਹੀਦੀ ਆ, ਉਹਨਾਂ ਨੂੰ ਸਮਝਾਉਣਾ ਚਾਹੀਦਾ, ਸਮਝਾਓ ਇੱਦਾਂ ਨਹੀਂ ਕਿ ਡਾਂਟ ਕੇ ਤੂੰ ਇੱਦਾਂ ਨਹੀਂ ਕਰਨਾ, ਹਰ ਗੱਲ 'ਤੇ ਰੋਕ ਟੋਕ ਕੇ ਅੱਜ ਕੱਲ੍ਹ ਦੀ ਜਨਰੇਸ਼ਨ ਇੱਦਾਂ ਦੀ ਹੈ, ਬਰਦਾਸ਼ਤ ਨਹੀਂ ਕਰਦੀ, ਠੀਕ ਆ। ਅਤੇ ਸੋ ਬੱਚੇ ਵੀ ਜਿਹੜੇ ਇੱਦਾਂ ਦੀ ਵੀਡੀਓ ਜਿੰਨਾ ਬੱਚਿਆਂ ਦੀ ਦੇਖ ਰਹੇ ਹਾਂ ਜਾਂ ਹੋਰ ਬੱਚੇ ਨੇ ਜੋ ਵੀ ਆ, ਇੱਕ ਵਾਰੀ ਆਪਣੇ ਮਾਂ ਬਾਪ ਬਾਰੇ ਜ਼ਰੂਰ ਸੋਚ ਲਿਆ ਕਰੋ, ਅਤੇ ਆਉਣ ਵਾਲੇ ਭਵਿੱਖ ਬਾਰੇ ਜ਼ਰੂਰ ਸੋਚ ਲਿਆ ਕਰੋ, ਜਿਹੜੇ ਜਵਾਕਾਂ ਨਾਲ ਤੁਸੀਂ ਭੱਜਦੇ ਹੋ ਕੀ ਤੁਹਾਡੇ ਫਿਊਚਰ ਹੋਣਗੇ। ਬਹੁਤ ਬਹੁਤ ਸਟੋਰੀਆਂ ਨੇ ਕੱਢ ਕੇ ਦੇਖ ਲਓ, ਤੁਹਾਡੇ ਆਲੇ ਦੁਆਲੇ ਬਹੁਤ ਹੋਣਗੀਆਂ। ਸੋ ਗੱਲ ਇੰਨੀ ਕੀ ਸੀ, ਅਤੇ
आई होप कि तुहानू वीडियो चंगी लगी होएगी तो अपने विचार जरूर दिओ। धन्यवाद।